ਜਿਹੜੇ ਬਜ਼ੁਰਗਾਂ ਨੂੰ ਮੈਂ ਮਿਲ ਕੇ ਵੀ ਆਇਆ, ਮੇਰੇ ਪਿੰਡ ਦੇ ਨੇ ਜਿਹੜੇ ਰਾਣਾ ਮੁਹੰਮਦ ਜਕੂਬ ਤੇ ਮੁਹੰਮਦ ਰਾਣਾ ਜੀ ਕਾਮ ਵਾਲੀ ਸਿੱਖਾਂ ਰਹਿੰਦੇ ਨੇ, ਅੰਦਰੋਂ ਤੁਸੀਂ ਦੇਖੋ ਕਿਵੇਂ ਜਾਣਗੀਆਂ। 6 ਸਾਲ ਦੇ ਸੀ ਜਦੋਂ ਚਲੇ ਗਏ, ਹੁਣ ਉਹ 70 ਪਲੱਸ ਨੇ। ਤਾਂ ਮੈਨੂੰ ਲੱਗਦਾ ਵੀ ਉਹ ਗੱਲ ਹਜੇ ਵੀ ਉਹਨਾਂ ਨੇ ਪਹਿਲੀ ਗੱਲ ਮੈਨੂੰ ਇਹ ਪੁੱਛੀ ਵੀ ਆਪਣੇ ਪਿੰਡ ਵਾਲੀ ਢਾਬ 'ਚ ਪਾਣੀ ਹੈਗਾ, ਆਪਣੇ ਪਿੰਡ ਵਾਲੀ ਢਾਬ ਕਿਤੇ ਸੁੱਕ ਤਾਂ ਨਹੀਂ ਗਈ। ਤਾਂ ਉਹਨਾਂ ਨੂੰ ਜਨਮ ਭੂਮੀ ਤੇ ਜਿਹੜੀ ਢਾਬ ਆ ਪਾਣੀ ਵਾਲੀ, ਉਹਦੇ ਪਾਣੀ ਸੁੱਕਣ ਦਾ ਅਜੇ ਵੀ ਫਿਕਰ ਹੈ। ਉਹਨਾਂ ਅੰਦਰੋਂ ਕਿੱਥੋਂ ਗੱਲਾਂ ਜਾਣੀਆਂ ਨੇ ਹਨਾ। ਤਾਂ ਜਿਨ੍ਹਾਂ ਨੇ ਉਹਨਾਂ ਨੂੰ ਸੁਣਿਆ, ਮਹਿਸੂਸ ਕੀਤਾ, ਮੈਨੂੰ ਲੱਗਦਾ ਉਹਨਾਂ ਅੰਦਰੋਂ ਵੀ ਨਹੀਂ ਜਾਣਗੀਆਂ। ਇਹ ਜਿਹੜਾ ਇਹ ਦਿਖਾਂਤ ਹੀ ਏਡਾ ਵੱਡਾ ਸੀ, ਇਹਦੇ ਤੇ ਕਿਤਾਬਾਂ ਰਾਹੀਂ, ਫਿਲਮਾਂ ਰਾਹੀਂ, ਗੀਤਾਂ ਰਾਹੀਂ ਉਹਨਾਂ ਕੰਮ ਹੋਇਆ ਨਹੀਂ ਜਿੰਨਾ ਹੋਣਾ ਚਾਹੀਦਾ ਸੀ। 47 ਦੇ ਵਿੱਚ ਜਦੋਂ ਕੋਈ 47 ਬਾਰੇ ਗੱਲ ਹੁੰਦੀ ਆ, ਫਿਲਮਾਂ ਬਣਦੀਆਂ, ਗੀਤ ਬਣਦੇ ਨੇ, ਇੱਕ ਵੱਡਾ ਟੁੱਕੀ ਦਾ ਦੌਰ ਦਿਖਾ ਕੇ ਉਹਨੂੰ ਨਿਬੇੜ ਦਿੱਤਾ ਜਾਂਦਾ। ਮੈਨੂੰ ਲੱਗਦਾ 47 ਦੇ ਵਿੱਚ ਇੱਕ ਬੰਦੇ ਨਾਲ ਵਾਪਰੀਆਂ ਘਟਨਾਵਾਂ ਕਈ ਕਹਾਣੀਆਂ ਨੇ।